हेलो एवरीवन, वेलकम टू मेहनती बच्चे। दिस इज साक्षी अग्रवाल। हाउ आर यू ऑल? सो आज आप बहुत ही इंपॉर्टेंट टॉपिक डिस्कस करने जा रहे हैं। बेसिकली आज इस वीडियो दे विच आप 2019 ते 2020 दे विच जेडे प्रिंसिपल एग्जाम दे विच पॉलिटी दे क्वेश्चंस आए से वो सारे डिस्कस करांगे। इहदे नाल तुहानू बहुत बेनीफिट होगा, तुहानू पता लग जूगा कि केड़े केड़े टॉपिक्स च क्वेश्चन पूछे गए हैं ते किस टाइप दे क्वेश्चंस पूछे गए हैं। नाल तुहानू एक्स्ट्रा फैक्ट्स भी जानन नूं मिलनगे अज दे लैक्चर दे विच। ओके, सो वीडियो नूं एंड तक जरूर देखियो। एक गल मैं तुहानू होर दसना चाहनी हां कि जल्दी ही ऑनलाइन कोर्स है जिहड़ा प्रिंसिपल दा वो लॉन्च होएगा। ओके, सो चैनल नूं सबसक्राइब जरूर करियो तां कि तुहानू इनफॉर्मेशन टाइमली मिल जाए। तो एक होर चीज़ मैं तुहानू दसना चाहनी हां, डेली बेसिस ते इंस्टाग्राम दे उपर करंट अफेयर्स है जिहड़ा वो डिस्कस किया जाता है, सो तुसीं वो देख सकते हो। सो सुप्रीम कमांडर दसो आर्म्ड फोर्सेस ऑफ इंडिया दा इन्हां विचों कौन है? प्रेजिडेंट, प्राइम मिनिस्टर, यूनियन डिफेंस मिनिस्टर या नन ऑफ अबव? सो इहदा आंसर क्या आएगा? ए, दैट इज प्रेजिडेंट। ओके, जो प्रेजिडेंट है उन्होंने सुप्रीम कमांडर बोला जाता है। सो आप कुछ इंपॉर्टेंट होर चीज़ा देखते हैं। प्रेजिडेंट सुप्रीम कमांडर होंगे इंडियन एयर फोर्सेज के, ठीक है। ये एक तरीके की मिलटरी पावर है जो कि प्रेजिडेंट नूं दित्ती गई है। प्रेजिडेंट को एक होर पावर होंगी है कि जिहड़े प्रेजिडेंट है वो डिकलेयर कर सकते हैं वॉर या फिर कंकलूड कर सकते हैं पीस। अगर यूनियन काउंसिल ऑफ मिनिस्टर्स जो कि हैड होंगी है प्राइम मिनिस्टर के द्वारा वह सुजैसट करे, ठीक है। जिन्नी भी इंपॉर्टेंट ट्रीटीज होंगे ने, मतलब अगर इंडिया किसी होर कंट्री के नाल ट्रीटी कर रहा है, ठीक है, वह प्रेजिडेंट के नाम से कीतियां जांदियां ने। जिन्हें भी कॉन्ट्रैक्ट्स किए जाते हैं दूसरी कंट्रीज के नाल, वह प्रेजिडेंट के नेम से किए जाते हैं। तो एक इंपॉर्टेंट होर चीज़ है, प्रेजिडेंट ही होंगे जिन्या भी आर्म्ड फोर्सिज ने अलग अलग, ठीक है, उन्होंने चीफ्स नू अपॉइंट कौन करता है? प्रेजिडेंट। सो अपन ये मेन की गल की, सब तो पहला जिहड़ा सुप्रीम कमांडर है आर्म्ड फोर्सिज का उन्होंने कौन होंगे? प्रेजिडेंट खुद होंगे। नैक्सट अपन ने किया डिस्कस कि जिहड़ी प्रेजिडेंट है वह पीस तो वॉर डिकलेयर कर सकते अगर काउंसिल ऑफ मिनिस्टर एडवाइस करे उन्होंने, ठीक है। दैन नैक्सट अपने गल की कि जिन्हें भी इंपॉर्टेंट ट्रीटीज़ होंदिया ने, कॉन्ट्रैक्ट्स होंगे ने, वो प्रेजिडेंट के नाम से कीतिया जांदिया ने। ते जिन्हें भी ब्रांचिज़ हैं आर्म्ड फोर्सिज़ दियां, ठीक है, उन्होंने जेडे चीफ हैं उन्होंने कौन अपॉइंट करता है? प्रेजिडेंट। ओके, सो ये सारे पॉइंट्स याद रखियो। नैक्सट अपने को इन्हां विचों किनू अपॉइंट किया जाता है प्रेजिडेंट के द्वारा? ये बहुत इंपॉर्टेंट क्वेश्चन है, ठीक है। सब तो पहला अपने को चेयरमैन ऑफ स्टेट पब्लिक सर्विस कमीशन, चीफ मिनिस्टर ऑफ स्टेट, चीफ इलेक्शन कमिश्नर एंड अदर इलेक्शन कमिश्नर्स या फिर अटॉर्नी जनरल ऑफ इंडिया। देखो, सब तो पहला आप डिस्कस करते हैं कि किनू किनू प्रेजिडेंट करते हैं अपॉइंट, फिर उस तो बाद आंसर देखांगे। सो देखो, जिहड़े प्रेजिडेंट है जिन्हें भी इत्थे लिखी हुई ने ना, ये एट दी एट कैटेगरीज तुसीं याद रखनी है कि प्रेजिडेंट किनू किनू अपॉइंट करते हैं, बहुत इंपॉर्टेंट है। देखो, चीफ जस्टिस इंडिया दे ते अदर जजिज हैं जिहड़े सुप्रीम कोर्ट दे, ठीक है, इंडिया दी उन्हां नूं, ते जिहड़े हाई कोर्ट दे विच चीफ जस्टिस ऑफ हाई कोर्ट ते जजिज हुंदे हैं उन्हां नूं अपॉइंट किहदे द्वारा कीता जांदा है? प्रेजिडेंट दे द्वारा। उस तों बाद चीफ मिनिस्टर नैशनल कैपिटल टैरिटरी ऑफ दिल्ली दे, जिवें कि हुण मिस्टर अरविंद केजरीवाल है, ठीक है, सो उन्हां नूं भी किहने अपॉइंट किया होया? प्रेजिडेंट ने। उस तों बाद नैक्सट कंट्रोलर ऑडिटर जनरल ऑफ इंडिया, दैट इज कैक। उस तों बाद चीफ इलैक्शन कमिश्नर ते जिहड़े बाकी दे इलैक्शन कमिश्नर्स हुंदे हैं उन्हां नूं कौन करदा है? प्रेजिडेंट अपॉइंट करदा है। जिहड़े स्टेट दे हुंदे उन्हां नूं कीता जांदा है गवर्नर दे द्वारा, ठीक है। उस तों बाद चेयरमैन ते अदर मैंबरस यूपीएससी दे, ओके, उन्हां नूं भी कौन करदा है? प्रेजिडेंट अपॉइंट करदा है। अटॉर्नी जनरल इन्हां नूं भी प्रेजिडेंट द्वारा अपॉइंट किया जाता है। अंबेसडर्स या हाई कमिश्नर्स हो गए दूसरी कंट्रीज़ दे विच, उन्हां नूं कौन अपॉइंट करता है? प्रेजिडेंट, बट उन्हां दी जिहड़ी नेम दी लिस्ट है वह दित्ती जांदी है प्राइम मिनिस्टर दे द्वारा। जिन्हें भी ऑफिसिज हैं ऑल इंडिया सर्विसिज दे, आईएएस, आईपीएस, आईएफओएस ते अदर सेंट्रल सिविल सर्विसिज इन ग्रुप ए, उन्हां नूं भी कौन अपॉइंट करता है? प्रेजिडेंट। सो ये चीज़ याद रखियो, प्रेजिडेंट जिहड़ा है वो चीफ जस्टिस सुप्रीम कोर्ट ते हाई कोर्ट दे जिन्हें भी जजिज होंदे हैं उन्हां सारयां नूं अपॉइंट करदे हैं। चीफ मिनिस्टर नैशनल कैपिटल टैरिटरी ऑफ दिल्ली दे वो प्राइम मिनिस्टर करते हैं अपॉइंट। कैग हो गया, दैन अटॉर्नी जनरल हो गया, चीफ इलेक्शन कमिश्नर्स ते अदर इलेक्शन कमिश्नर्स हो गए, चेयरमैन ते मैंबरस हो गए यूपीएससी दे मैंबरस नूं भी ते चेयरमैन नूं भी, ये भी याद रखना है, ठीक है। उस तों बाद अंबेसडर्स ते हाई कमिश्नर्स दूसरी कंट्रीज़ दे,
ਉਹਨਾਂ ਨੂੰ ਤੇ ਆਫਿਸਰਸ ਜਿਹੜੇ ਨੇ ਆਲ ਇੰਡੀਆ ਸਰਵਿਸਿਜ਼ ਦੇ ਉਹਨਾਂ ਨੂੰ। ਸੋ ਅਗਰ ਆਪਾਂ ਦੇਖੀਏ ਇਹਦੇ ਵਿੱਚ ਹੁਣ ਆਨਸਰ ਕੀ ਆਏਗਾ, ਚੇਅਰਮੈਨ ਆਫ ਸਟੇਟ ਪਬਲਿਕ ਸਰਵਿਸ ਕਮਿਸ਼ਨ, ਨੋ। ਚੀਫ ਮਿਨਿਸਟਰ ਆਫ ਸਟੇਟ, ਨੋ। ਚੀਫ ਇਲੈਕਸ਼ਨ ਕਮਿਸ਼ਨਰ ਐਂਡ ਅਦਰ ਇਲੈਕਸ਼ਨ ਕਮਿਸ਼ਨਰਸ, ਯੈਸ। ਐਟਰਨੀ ਜਨਰਲ ਆਫ ਇੰਡੀਆ, ਯੈਸ। ਸੋ ਇਹਦਾ ਆਨਸਰ ਕੀ ਆਇਆ, ਸੀ। ਓਕੇ, ਉਹ ਤੋਂ ਬਾਅਦ ਨੈਕਸਟ ਕੁਐਸਚਨ ਦੇਖੋ, ਵਾਈਸ ਪ੍ਰੈਜ਼ੀਡੈਂਟ ਜਿਹੜਾ ਹੈ ਉਹ ਐਕਸ ਆਫੀਸ਼ੀਓ ਚੇਅਰਮੈਨ ਹੁੰਦਾ, ਇਹਨਾਂ ਵਿੱਚੋਂ ਕਿਹਦਾ, ਰਾਜ ਸਭਾ, ਨੈਸ਼ਨਲ ਡਿਵੈਲਪਮੈਂਟ ਕਾਊਂਸਿਲ, ਨੀਤੀ ਆਯੋਗ ਜਾਂ ਫਿਰ ਨਨ ਆਫ ਦਾ ਅਬਵ। ਦੇਖੋ ਇਹਦਾ ਆਨਸਰ ਕੀ ਆਏਗਾ, ਏ, ਦੈਟ ਇਜ਼ ਰਾਜ ਸਭਾ। ਹੁਣ ਆਪਾਂ ਕਾਫੀ ਇੰਪੋਰਟੈਂਟ ਪੁਆਇੰਟਸ ਡਿਸਕਸ ਕਰਨ ਜਾ ਰਹੇ ਹਾਂ। ਓਕੇ, ਇਹ ਚੀਜ਼ ਮੈਂ ਇਸ ਲਈ ਐਵੇਂ ਲਿਖੀ ਹੋਈ ਹੈ ਤਾਂ ਕਿ ਤੁਹਾਨੂੰ ਪੜ੍ਹ ਕੇ ਵੀ ਸਮਝ ਆ ਜਾਏ, ਠੀਕ ਹੈ। ਸੋ ਹੁਣ ਇੱਕ ਇੱਕ ਪੁਆਇੰਟ ਆਪਾਂ ਦੇਖਦੇ ਹਾਂ। ਦੇਖੋ ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈ ਇੰਡੀਆ ਦੇ, ਉਹ ਆਫੀਸ਼ੀਅਲੀ ਵਾਈਸ ਪ੍ਰੈਜ਼ੀਡੈਂਟ ਹੁੰਦੇ ਆ ਰਿਪਬਲਿਕ ਆਫ ਇੰਡੀਆ ਦੇ, ਤੇ ਇਹਨਾਂ ਦੀ ਸੈਕਿੰਡ ਹਾਈਐਸਟ ਕੌਂਸਟੀਟਿਊਸ਼ਨਲ ਆਫਿਸ ਹੈ ਇੰਡੀਆ ਦਾ ਪ੍ਰੈਜ਼ੀਡੈਂਟ ਤੋਂ ਬਾਅਦ। ਜਿਹੜਾ ਇੰਡੀਆ ਹੈ ਆਪਣੀ ਕੰਟਰੀ, ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਆਫਿਸ ਹੈ ਪ੍ਰੈਜ਼ੀਡੈਂਟ ਦਾ, ਨੰਬਰ 1 ਤੇ। ਸੈਕਿੰਡ ਨੰਬਰ ਤੇ ਕਿੰਨਾ ਦਾ, ਵਾਈਸ ਪ੍ਰੈਜ਼ੀਡੈਂਟ ਦਾ। ਪ੍ਰੈਜ਼ੀਡੈਂਟ ਨੂੰ ਫਸਟ ਸਿਟੀਜ਼ਨ ਆਫ ਇੰਡੀਆ ਵੀ ਬੋਲਦੇ ਹਾਂ। ਓਕੇ, ਸੋ ਆਰਟੀਕਲ ਨੰਬਰ ਜਿਹੜਾ 63 ਹੈ ਕੌਂਸਟੀਟਿਊਸ਼ਨ ਦਾ, ਉਹ ਕੀ ਕਹਿੰਦਾ ਹੈ ਕਿ ਇੱਕ ਵਾਈਸ ਪ੍ਰੈਜ਼ੀਡੈਂਟ ਹੋਣਾ ਚਾਹੀਦਾ। ਸੋ ਇੱਥੋਂ ਤੁਹਾਨੂੰ ਆਰਟੀਕਲ ਵੀ ਯਾਦ ਹੋ ਗਿਆ ਕਿ ਵਾਈਸ ਪ੍ਰੈਜ਼ੀਡੈਂਟ ਦਾ ਜ਼ਿਕਰ ਕਿਹੜੇ ਆਰਟੀਕਲ ਦੇ ਵਿੱਚ ਕੀਤਾ ਹੋਇਆ, 63, ਠੀਕ ਹੈ। ਹੁਣ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਉਹ ਪ੍ਰੈਜ਼ੀਡੈਂਟ ਦੀ ਤਰ੍ਹਾਂ ਐਕਟ ਕਦੋਂ ਕਰਨਗੇ, ਅਗਰ ਪ੍ਰੈਜ਼ੀਡੈਂਟ ਦੀ ਐਬਸੈਂਸ ਹੋ ਜਾਂਦੀ ਹੈ, ਮਤਲਬ ਵੈਕੈਂਸੀ ਜਿਹੜੀ ਹੈ ਜਾਂ ਸੀਟ ਹੈ ਜਿਹੜੀ, ਠੀਕ ਹੈ, ਉਹ ਖਾਲੀ ਹੈ, ਕਾਹਦੇ ਕਰਕੇ, ਡੈਥ ਕਰਕੇ, ਰੈਜ਼ਿਗਨੇਸ਼ਨ ਕਰਕੇ, ਇੰਪੀਚਮੈਂਟ ਕਰਕੇ, ਜਾਂ ਕੋਈ ਹੋਰ ਸਿਚੁਏਸ਼ਨ ਦੇ ਕਰਕੇ, ਤਾਂ ਉਸ ਟਾਈਮ ਤੇ ਵਾਈਸ ਪ੍ਰੈਜ਼ੀਡੈਂਟ ਐਕਟ ਕਰਦੇ ਆ ਐਜ਼ ਪ੍ਰੈਜ਼ੀਡੈਂਟ। ਵਾਈਸ ਪ੍ਰੈਜ਼ੀਡੈਂਟ ਨੂੰ ਐਕਸ ਆਫੀਸ਼ੀਓ ਚੇਅਰਪਰਸਨ ਵੀ ਬੋਲਦੇ ਆ ਰਾਜ ਸਭਾ ਦਾ। ਦੇਖੋ ਇੱਕ ਪੁਆਇੰਟ ਯਾਦ ਰੱਖਿਓ, ਵਾਈਸ ਪ੍ਰੈਜ਼ੀਡੈਂਟ ਰਾਜ ਸਭਾ ਦੇ ਮੈਂਬਰ ਨਹੀਂ ਹੁੰਦੇ, ਬਟ ਉਹਨਾਂ ਨੂੰ ਚੇਅਰਮੈਨ ਫਿਰ ਕਿਵੇਂ ਬਣਾਤਾ ਰਾਜ ਸਭਾ ਦਾ, ਬਿਕੋਜ਼ ਉਹ ਵਾਈਸ ਪ੍ਰੈਜ਼ੀਡੈਂਟ ਹੈ, ਉਹਨਾਂ ਦੀ ਇੰਨੀ ਤਗੜੀ ਪੋਜੀਸ਼ਨ ਹੈ। ਇਸ ਬੇਸਿਸ ਦੇ ਉੱਪਰ ਉਹਨਾਂ ਨੂੰ ਐਕਸ ਆਫੀਸ਼ੀਓ ਚੇਅਰਮੈਨ ਬਣਾਇਆ ਗਿਆ ਰਾਜ ਸਭਾ ਦਾ। ਸੋ ਐਕਸ ਆਫੀਸ਼ੀਓ ਮਤਲਬ ਕੀ ਹੈ ਕਿ ਪਰਸਨ ਹੈ ਜਿਹੜਾ ਉਹ ਇਹ ਵਾਲੀ ਪੋਜੀਸ਼ਨ ਤਾਂ ਹੋਲਡ ਕਰ ਰਿਹਾ ਬਿਕੋਜ਼ ਉਹਦੀ ਇਹ ਵਾਲੀ ਪੋਜੀਸ਼ਨ ਹੈ, ਠੀਕ ਹੈ। ਯਾਨੀ ਕਿ ਵਾਈਸ ਪ੍ਰੈਜ਼ੀਡੈਂਟ ਜਿਹੜਾ ਹੈ ਉਹ ਐਕਸ ਆਫੀਸ਼ੀਓ ਚੇਅਰਮੈਨ ਰਾਜ ਸਭਾ ਦਾ ਇਸ ਲਈ ਹੁੰਦਾ ਬਿਕੋਜ਼ ਉਹ ਵਾਈਸ ਪ੍ਰੈਜ਼ੀਡੈਂਟ ਹੈ ਇੰਡੀਆ ਦੇ। ਓਕੇ, ਸੋ ਇਹ ਚੀਜ਼ ਯਾਦ ਰੱਖਿਓ। ਹੁਣ ਜਦੋਂ ਵੀ ਬਿੱਲ ਨੂੰ ਇੰਟਰੋਡਿਊਸ ਕੀਤਾ ਜਾਂਦਾ ਰਾਜ ਸਭਾ ਦੇ ਵਿੱਚ, ਤਾਂ ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈ ਉਹ ਦੱਸਦੇ ਹੈ ਕਿ ਇਹ ਫਾਈਨੈਂਸ਼ੀਅਲ ਬਿੱਲ ਹੈਗਾ ਜਾਂ ਨਹੀਂ ਹੈਗਾ, ਠੀਕ ਹੈ। ਅਗਰ ਉਹਨਾਂ ਨੂੰ ਲੱਗਦਾ ਹੈ ਕਿ ਵੀ ਜਿਹੜਾ ਬਿੱਲ ਰਾਜ ਸਭਾ ਦੇ ਵਿੱਚ ਲੈ ਕੇ ਆਇਆ ਗਿਆ ਉਹ ਮਨੀ ਬਿੱਲ ਹੈ, ਤਾਂ ਉਹ ਉਹਨੂੰ ਰੈਫਰ ਕਰ ਸਕਦੇ ਹੈ ਲੋਕ ਸਭਾ ਦੇ ਸਪੀਕਰ ਨੂੰ ਡਿਸਾਈਡ ਕਰਨ ਦੇ ਲਈ ਕਿ ਇਹ ਮਨੀ ਬਿੱਲ ਹੈ ਜਾਂ ਨਹੀਂ ਹੈ, ਠੀਕ ਹੈ। ਉਹ ਤੋਂ ਬਾਅਦ ਨੈਕਸਟ ਹੈ ਆਰਟੀਕਲ ਜਿਹੜਾ 66 ਹੈ ਕੌਂਸਟੀਟਿਊਸ਼ਨ ਦਾ, ਉਹਦੇ ਵਿੱਚ ਕੀ ਦੱਸਿਆ ਗਿਆ ਹੈ ਕਿ ਵਾਈਸ ਪ੍ਰੈਜ਼ੀਡੈਂਟ ਨੂੰ ਚੁਣਨਾ ਕਿਵੇਂ ਹੈ। ਦੇਖੋ ਜਿਹੜਾ ਆਰਟੀਕਲ 63 ਸੀ ਉਸ 'ਚ ਵਾਈਸ ਪ੍ਰੈਜ਼ੀਡੈਂਟ ਦਾ ਜ਼ਿਕਰ ਸੀ, ਜਿਹੜਾ ਆਰਟੀਕਲ ਨੰਬਰ 66 ਹੈ ਉਹਦੇ ਵਿੱਚ ਇਹ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਲੈਕਟ ਕਰਨਾ ਹੈ ਵਾਈਸ ਪ੍ਰੈਜ਼ੀਡੈਂਟ ਨੂੰ। ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈ ਉਹਨਾਂ ਨੂੰ ਇਨਡਾਇਰੈਕਟਲੀ ਇਲੈਕਟ ਕੀਤਾ ਜਾਂਦਾ ਹੈ, ਇੱਕ ਇਲੈਕਟਰਲ ਕਲੈਗ ਬਣੀ ਹੋਈ ਹੈ, ਉਹਦੇ ਵਿੱਚ ਜਿਹੜੇ ਮੈਂਬਰਸ ਹੈ ਉਹ ਇਨਡਾਇਰੈਕਟਲੀ ਇਲੈਕਟ ਕਰਦੇ ਹੈ ਵਾਈਸ ਪ੍ਰੈਜ਼ੀਡੈਂਟ ਨੂੰ। ਹੁਣ ਉਹਦੇ ਵਿੱਚ ਮੈਂਬਰਸ ਕੌਣ ਕੌਣ ਹੈ, ਇਹ ਵੀ ਕੁਐਸਚਨ ਆ ਸਕਦਾ ਹੈ। ਜਿਹੜਾ ਉਹ ਇਲੈਕਟਰਲ ਕਲੈਜ ਹੈ ਇਹਦੇ ਵਿੱਚ ਮੈਂਬਰਸ ਹੈ ਦੋਨੋਂ ਹਾਊਸਿਸ ਦੇ ਪਾਰਲੀਮੈਂਟ ਦੇ, ਦੋਨੋਂ ਹਾਊਸਿਸ ਮਤਲਬ ਰਾਜ ਸਭਾ ਦੇ ਮੈਂਬਰਸ ਵੀ ਹੈ ਤੇ ਲੋਕ ਸਭਾ ਦੇ ਮੈਂਬਰਸ ਵੀ ਹੈ, ਚਾਹੇ ਉਹ ਮੈਂਬਰਸ ਨੋਮੀਨੇਟਿਡ ਨੇ ਚਾਹੇ ਉਹ ਇਲੈਕਟਿਡ ਨੇ, ਦੋਨੋਂ ਹੁੰਦੇ ਆ ਇਹਦੇ ਵਿੱਚ, ਠੀਕ ਹੈ। ਇੱਥੇ ਸਟੇਟ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਇਸ ਲਈ ਸਟੇਟ ਲੈਜਿਸਲੇਟਿਵ ਅਸੈਂਬਲੀ ਤੇ ਸਟੇਟ ਲੈਜਿਸਲੇਟਿਵ ਕਾਊਂਸਿਲ ਦੇ ਮੈਂਬਰਸ ਹੈ ਜਿਹੜੇ ਉਹ ਇਲੈਕਟ ਨਹੀਂ ਕਰਦੇ ਵਾਈਸ ਪ੍ਰੈਜ਼ੀਡੈਂਟ ਨੂੰ, ਠੀਕ ਹੈ। ਅਤੇ ਕਿਹੜੇ ਸਿਸਟਮ ਦਾ ਯੂਜ਼ ਕੀਤਾ ਜਾਂਦਾ ਇਲੈਕਟ ਕਰਨ ਦੇ ਲਈ, ਸਿਸਟਮ ਆਫ ਪ੍ਰਪੋਰਸ਼ਨਲ ਰੀਪ੍ਰਜੈਂਟੇਸ਼ਨ ਬਾਏ ਮੀਨਸ ਆਫ ਸਿੰਗਲ ਟ੍ਰਾਂਸੇਬਲ ਵੋਟ, ਅਤੇ ਜਿਹੜੀ ਵੋਟਿੰਗ ਹੈ ਉਹ ਇੱਕ ਸੀਕਰੇਟ ਬੈਲਟ ਦੇ ਵਿੱਚ ਕੀਤੀ ਜਾਂਦੀ ਹੈ, ਅਤੇ ਇਲੈਕਸ਼ਨ ਕਮਿਸ਼ਨ ਇਹ ਪੂਰੀ ਪ੍ਰੋਸੈਸ ਨੂੰ ਦੇਖਦਾ। ਵਾਈਸ ਪ੍ਰੈਜ਼ੀਡੈਂਟ ਹੈ ਜਿਹੜਾ ਇੰਡੀਆ ਦਾ ਉਹ ਐਕਟ ਕਰਦੇ ਹੈ ਐਜ਼ ਆਨਰੇਬਲ ਚਾਂਸਲਰ ਆਫ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਵੈਰੀ ਇੰਪੋਰਟੈਂਟ ਫੈਕਟ। ਅਤੇ ਇਸ ਟਾਈਮ 'ਤੇ ਦੇਖੀਏ ਤਾਂ ਵਾਈਸ ਪ੍ਰੈਜ਼ੀਡੈਂਟ ਇੰਡੀਆ ਦੇ ਕੌਣ ਹੈ, ਮਿਸਟਰ ਵੈਨਿਕਾ ਨਾਇਡੂ। ਓਕੇ, ਉਹ ਤੋਂ ਬਾਅਦ ਸੋ ਆਈ ਹੋਪ ਤੁਹਾਨੂੰ ਸਮਝ ਆ ਗਿਆ ਹੋਊਗਾ ਇਹਦਾ ਆਨਸਰ। ਹੁਣ ਨੈਕਸਟ ਕੁਐਸਚਨ ਡਿਸਕਸ ਕਰਦੇ ਹਾਂ ਆਪਾਂ, ਰੈਜ਼ੋਲਿਊਸ਼ਨ ਫਾਰ ਰਿਮੂਵਿੰਗ ਆਫ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਕੈਨ ਬੀ ਮੂਵਡ ਇਨ। ਮਤਲਬ ਅਗਰ ਪ੍ਰਸਤਾਵ ਪੇਸ਼ ਕਰਨਾ ਹੈ ਕਿ ਵਾਈਸ ਪ੍ਰੈਜ਼ੀਡੈਂਟ ਨੂੰ ਰਿਮੂਵ ਕੀਤਾ ਜਾਵੇ ਤਾਂ ਕਿਹਦੇ ਵਿੱਚ ਪਾਸ ਹੋਊਗਾ ਜਾਂ ਕਿਹਦੇ ਵਿੱਚ ਲੈ ਕੇ ਆਇਆ ਜਾਊਗਾ, ਲੋਕ ਸਭਾ, ਈਦਰ ਹਾਊਸ ਆਫ ਪਾਰਲੀਮੈਂਟ, ਜੁਆਇੰਟ ਸਿਟਿੰਗ ਆਫ ਪਾਰਲੀਮੈਂਟ ਜਾਂ ਰਾਜ ਸਭਾ।
ਹੁਣ ਆਪਾਂ ਨੇ ਕੀ ਡਿਸਕਸ ਕੀਤਾ ਕਿ ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈ ਉਹ ਐਕਸ ਆਫੀਸ਼ੀਓ ਚੇਅਰਮੈਨ ਰਾਜ ਸਭਾ ਦੇ ਵਿੱਚ, ਲੋਕ ਸਭਾ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ। ਸੋ ਇਹਦਾ ਆਂਸਰ ਕੀ ਆਏਗਾ? ਡੀ, ਦੈਟ ਇਜ਼ ਰਾਜ ਸਭਾ। ਸੋ ਆਪਾਂ ਇਹਨੂੰ ਡਿਸਕਸ ਕਰਦੇ ਹਾਂ। ਰੈਜ਼ੋਲੂਸ਼ਨ ਫਾਰ ਰਿਮੂਵਿੰਗ ਵਾਈਸ ਪ੍ਰੈਜ਼ੀਡੈਂਟ ਕੈਨ ਬੀ ਮੂਵਡ ਇਨ ਰਾਜ ਸਭਾ ਓਨਲੀ, ਠੀਕ ਹੈ? ਅਤੇ ਵਾਈਸ ਪ੍ਰੈਜ਼ੀਡੈਂਟ ਸੈਕਿੰਡ ਹਾਈਐਸਟ ਕੋਨਸਟੀਟਿਊਸ਼ਨਲ ਆਫਿਸ ਹੈ ਇੰਡੀਆ ਦੇ ਵਿੱਚ। ਨੈਕਸਟ ਕੁਐਸਚਨ ਹੈ, ਪਾਰਲੀਮੈਂਟ ਆਫ ਇੰਡੀਆ ਕੰਸਿਸਟਸ ਆਫ, ਜਿਹੜੀ ਇੰਡੀਅਨ ਪਾਰਲੀਮੈਂਟ ਹੈ ਉਹਦੇ ਵਿੱਚ ਕੀ ਹੈ? ਪ੍ਰੈਜ਼ੀਡੈਂਟ, ਲੋਕ ਸਭਾ, ਰਾਜ ਸਭਾ, ਲੋਕ ਸਭਾ ਐਂਡ ਰਾਜ ਸਭਾ, ਲੋਕ ਸਭਾ, ਪ੍ਰਾਈਮ ਮਿਨਿਸਟਰ, ਸਪੀਕਰ ਐਂਡ ਨਨ ਆਫ ਦਾ ਅਬਵ। ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਆਂਸਰ ਡਿਸਕਸ ਕਰਨ ਤੋਂ ਪਹਿਲਾਂ। ਹੁਣ ਆਪਾਂ ਨੇ ਹਜੇ ਚਾਰ ਕੁਐਸਚਨਸ ਡਿਸਕਸ ਕਰ ਲਏ, ਦੋ ਡਿਸਕਸ ਕੀਤੇ ਆਪਾਂ ਨੇ ਪ੍ਰੈਜ਼ੀਡੈਂਟ ਦੇ ਉੱਪਰ ਅਤੇ ਦੋ ਕੀਤੇ ਵਾਈਸ ਪ੍ਰੈਜ਼ੀਡੈਂਟ ਦੇ ਉੱਪਰ। ਇਹ ਚੀਜ਼ ਨੋਟ ਡਾਊਨ ਕਰਿਓ, ਓਕੇ, ਕਿ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਟੋਪਿਕ ਇੰਪੋਰਟੈਂਟ ਹੈ, ਇਹਦੇ ਵਿੱਚ ਕੁਐਸਚਨਸ ਆਏ ਹੋਏ ਹੈ। ਹੁਣ ਥਰਡ ਟੋਪਿਕ ਆਪਾਂ ਦੇਖ ਰਹੇ ਹਾਂ ਪਾਰਲੀਮੈਂਟ ਦਾ। ਸੋ ਪੁੱਛਿਆ ਹੈ ਕਿ ਪਾਰਲੀਮੈਂਟ ਜਿਹੜੀ ਹੈ ਉਹਦੇ ਵਿੱਚ ਇਹਨਾਂ 'ਚੋਂ ਕਿਹੜੀ ਚੀਜ਼ ਆਉਂਦੀ ਹੈ? ਬਹੁਤ ਸਾਰੇ ਸਟੂਡੈਂਟਸ ਆਂਸਰ ਬੀ ਨੂੰ ਟਿਕ ਲਗਾ ਜਾਂਦੇ ਆ, ਲੋਕ ਸਭਾ, ਰਾਜ ਸਭਾ, ਬਟ ਆਂਸਰ ਇੱਥੇ ਆਏਗਾ ਏ, ਦੈਟ ਇਜ਼ ਪ੍ਰੈਜ਼ੀਡੈਂਟ, ਲੋਕ ਸਭਾ ਐਂਡ ਰਾਜ ਸਭਾ। ਹੁਣ ਕਰਦੇ ਹਾਂ ਆਪਾਂ ਇਹਨੂੰ ਡਿਸਕਸ। ਦੇਖੋ, ਸਭ ਤੋਂ ਪਹਿਲਾਂ ਅਗਰ ਮੈਂ ਤੁਹਾਨੂੰ ਪੁੱਛਾਂ ਕਿ ਪਾਰਲੀਮੈਂਟ ਕਿਹੜੀ ਬੋਡੀ ਹੈ ਇੰਡੀਆ ਦੀ, ਇਹ ਇੱਕ ਲੈਗਿਸਲੇਟਿਵ ਬੋਡੀ ਹੈ ਇੰਡੀਆ ਦੀ। ਲੈਗਿਸਲੇਟਿਵ ਮਤਲਬ ਕੀ ਹੈ? ਕਿ ਇੱਥੇ ਲਾਜ਼ ਹੈ ਜਿਹੜੇ ਉਹ ਬਣਾਏ ਜਾਂਦੇ ਨੇ, ਠੀਕ ਹੈ? ਇੱਕ ਐਗਜ਼ੀਕਿਊਟਿਵ ਆਰਗਨ ਹੁੰਦਾ, ਜਿਹੜੇ ਐਗਜ਼ੀਕਿਊਟਿਵ ਆਰਗਨ ਹੁੰਦਾ ਉਹ ਕੌਣ ਹੁੰਦੇ? ਜਿਹੜੇ ਐਗਜ਼ੀਕਿਊਟ ਕਰਦੇ ਆ ਲਾਜ਼ ਨੂੰ। ਇੱਕ ਹੁੰਦਾ ਜੁਡੀਸ਼ਰੀ, ਜੁਡੀਸ਼ਰੀ ਕੌਣ ਹੋ ਗਿਆ? ਸੁਪਰੀਮ ਕੋਰਟ, ਹਾਈ ਕੋਰਟ, ਜਿਹੜੇ ਕਿ ਦੇਖਦੇ ਆ ਕਿ ਜੋ ਐਗਜ਼ੀਕਿਊਟ ਕਰ ਰਹੇ ਨੇ ਲਾਜ਼ ਨੂੰ ਪ੍ਰੋਪਰ ਵੇ ਨਾਲ ਕਰ ਰਹੇ ਨੇ, ਜਾਂ ਫਿਰ ਜੋ ਲਾਜ਼ ਨੂੰ ਬਣਾ ਰਹੇ ਨੇ ਉਹ ਠੀਕ ਬਣਾ ਰਹੇ ਨੇ ਕਿ ਨਹੀਂ ਬਣਾ ਰਹੇ। ਲੈਗਿਸਲੇਟਿਵ ਬੋਡੀ ਕਿਹੜੀ ਹੁੰਦੀ? ਜਿੱਥੇ ਲਾਜ਼ ਬਣਾਏ ਜਾਂਦੇ ਆ, ਠੀਕ ਹੈ? ਉਹ ਤੋਂ ਬਾਅਦ ਇੰਡੀਆ ਦੇ ਵਿੱਚ ਜਿਹੜੀ ਪਾਰਲੀਮੈਂਟ ਹੈ ਉਹ ਬਾਈ ਕੈਮਰਲ ਲੈਗਿਸਲੇਚਰ ਹੈ, ਮਤਲਬ ਇਹਦੇ ਵਿੱਚ ਦੋ ਹਾਊਸਿਸ ਹੈ। ਕਿਹੜੇ ਕਿਹੜੇ ਹਾਊਸਿਸ ਹੈ? ਰਾਜ ਸਭਾ, ਜਿਹਨੂੰ ਕਾਊਂਸਿਲ ਆਫ ਸਟੇਟਸ ਬੋਲਦੇ ਹਨ, ਲੋਕ ਸਭਾ, ਜਿਹਨੂੰ ਹਾਊਸ ਆਫ ਪੀਪਲ ਬੋਲਦੇ ਹਨ। ਹੁਣ ਜਿਹੜਾ ਪ੍ਰੈਜ਼ੀਡੈਂਟ ਹੈ, ਚਾਹੇ ਉਹ ਲੋਕ ਸਭਾ ਰਾਜ ਸਭਾ ਦਾ ਮੈਂਬਰ ਨਹੀਂ ਹੁੰਦਾ, ਬਟ ਫਿਰ ਵੀ ਪ੍ਰੈਜ਼ੀਡੈਂਟ ਨੂੰ ਇੱਕ ਇੰਪੋਰਟੈਂਟ ਪਾਰਟ ਮੰਨਿਆ ਜਾਂਦਾ ਪਾਰਲੀਮੈਂਟ ਦਾ। ਕਿਉਂ? ਕਿਉਂਕਿ ਅਗਰ ਕੋਈ ਵੀ ਬਿੱਲ ਹੈ, ਠੀਕ ਹੈ, ਜੋ ਕਿ ਪਾਰਲੀਮੈਂਟ ਦੇ ਵਿੱਚ ਪੇਸ਼ ਹੁੰਦਾ, ਉਹ ਐਕਟ ਉਦੋਂ ਹੀ ਬਣ ਸਕਦਾ ਅਗਰ ਪ੍ਰੈਜ਼ੀਡੈਂਟ ਦੇ ਉਹਦੇ ਵਿੱਚ ਸਾਈਨ ਹੋਣਗੇ ਤਾਂ, ਠੀਕ ਹੈ? ਇਹ ਚੀਜ਼ ਯਾਦ ਰੱਖਿਓ। ਉਹ ਤੋਂ ਬਾਅਦ ਨੈਕਸਟ ਦੇਖੋ, ਪ੍ਰੈਜ਼ੀਡੈਂਟ ਇਨ ਹਿਸ ਰੋਲ ਐਜ਼ ਹੈਡ ਆਫ ਲੈਗਿਸਲੇਚਰ ਹੈਜ਼ ਫੁੱਲ ਪਾਵਰ। ਪ੍ਰੈਜ਼ੀਡੈਂਟ ਕੋਲ ਪੂਰੀ ਪਾਵਰ ਹੈ ਕਿ ਉਹ ਜਿਹੜਾ ਸੈਸ਼ਨ ਹੈ ਪਾਰਲੀਮੈਂਟ ਦਾ, ਕਿਸੇ ਵੀ ਹਾਊਸ ਦਾ, ਲੋਕ ਸਭਾ ਜਾਂ ਰਾਜ ਸਭਾ ਦਾ, ਉਹਨੂੰ ਸੈਸ਼ਨ ਨੂੰ ਬੁਲਾ ਵੀ ਸਕਦੇ ਹਾਂ, ਸਮਨ ਹੁੰਦਾ ਬੁਲਾਉਣਾ, ਅਤੇ ਪ੍ਰੋਰੋਗਿਊ ਮਤਲਬ ਯਾਨੀ ਕਿ ਉਹਨੂੰ ਡਿਸਕੰਟੀਨਿਊ ਕਰ ਦੇਣਾ, ਓਕੇ? ਅਤੇ ਪ੍ਰੈਜ਼ੀਡੈਂਟ ਕੋਲ ਇਹ ਵੀ ਪਾਵਰ ਹੈ ਕਿ ਉਹ ਲੋਕ ਸਭਾ ਨੂੰ ਡਿਸੋਲਵ ਕਰ ਸਕਦੇ ਹਨ। ਪ੍ਰੈਜ਼ੀਡੈਂਟ ਜਿਹੜੇ ਹੈ ਉਹ ਆਪਣੀ ਪਾਵਰਸ ਨੂੰ ਐਕਸਰਸਾਈਜ਼ ਕਰਦੇ ਹਨ ਪ੍ਰਾਈਮ ਮਿਨਿਸਟਰ ਅਤੇ ਕਾਊਂਸਲ ਆਫ ਮਿਨਿਸਟਰ ਦੀ ਐਡਵਾਈਸ ਦੇ ਉੱਪਰ, ਠੀਕ ਹੈ? ਉਹ ਸਾਰੇ ਮੈਂਬਰਸ ਜਿਹੜੇ ਕਿ ਜਾਂ ਤਾਂ ਇਲੈਕਟ ਹੁੰਦੇ ਹੈ ਕਿਸੇ ਵੀ ਹਾਊਸ ਦੇ ਵਿੱਚ ਪਾਰਲੀਮੈਂਟ ਦੀ, ਜਾਂ ਫਿਰ ਉਹਨਾਂ ਨੂੰ ਪ੍ਰੈਜ਼ੀਡੈਂਟ ਦੇ ਦੁਆਰਾ ਨੋਮੀਨੇਟ ਕੀਤਾ ਜਾਂਦਾ ਕਿਸੇ ਵੀ ਹਾਊਸ ਦੇ ਵਿੱਚ, ਉਹਨਾਂ ਨੂੰ ਆਪਾਂ ਮੈਂਬਰਸ ਆਫ ਪਾਰਲੀਮੈਂਟ, ਦੈਟ ਇਜ਼ MP ਬੋਲਦੇ ਹਾਂ। ਹੁਣ ਨੈਕਸਟ ਦੇਖੋ, ਜਿਹੜੇ ਮੈਂਬਰਸ ਆਫ ਪਾਰਲੀਮੈਂਟ ਨੇ, ਦੈਟ ਇਜ਼ ਲੋਕ ਸਭਾ ਦੇ ਜਿਹੜੇ ਮੈਂਬਰਸ ਹੈ, ਉਹਨਾਂ ਨੂੰ ਡਾਇਰੈਕਟਲੀ ਇਲੈਕਟ ਕੀਤਾ ਜਾਂਦਾ ਇੰਡੀਆ ਦੀ ਜਨਤਾ ਦੇ ਦੁਆਰਾ, ਠੀਕ ਹੈ? ਕਿਵੇਂ? ਆਪਾਂ ਵੋਟ ਪਾਉਣ ਜਾਂਦੇ ਹਾਂ ਨਾ, ਸੋ ਉਹ ਵੋਟਿੰਗ ਦੇ ਰਾਹੀਂ ਜਿਹੜੇ ਲੋਕ ਸਭਾ ਦੇ ਮੈਂਬਰਸ ਆ ਉਹਨਾਂ ਨੂੰ ਚੁਣਿਆ ਜਾਂਦਾ। ਉਹ ਤੋਂ ਬਾਅਦ ਜਿਹੜੇ ਰਾਜ ਸਭਾ ਦੇ ਮੈਂਬਰਸ ਹੈ ਉਹਨਾਂ ਨੂੰ ਕੌਣ ਇਲੈਕਟ ਕਰਦੇ ਨੇ? ਮੈਂਬਰਸ ਜੋ ਹੁੰਦੇ ਨੇ ਸਟੇਟ ਲੈਗਿਸਲੇਟਿਵ ਅਸੈਂਬਲੀ ਦੇ, ਠੀਕ ਹੈ, ਪ੍ਰਪੋਰਸ਼ਨਲ ਰਿਪ੍ਰੈਜੈਂਟੇਸ਼ਨ ਮੈਥਡ ਦੇ ਨਾਲ। ਉਹ ਤੋਂ ਬਾਅਦ ਹੁਣ ਜਿਹੜੀ ਪਾਰਲੀਮੈਂਟ ਹੈ, ਠੀਕ ਹੈ, ਇਹਦੇ ਵਿੱਚ ਆਪਾਂ ਨੇ ਗੱਲ ਕੀਤਾ ਲੋਕ ਸਭਾ ਹੈ ਅਤੇ ਰਾਜ ਸਭਾ ਹੈ। ਲੋਕ ਸਭਾ ਦੇ ਵਿੱਚ ਜਿਹੜੀ ਟੋਟਲ ਇਸ ਟਾਈਮ 'ਤੇ ਸੀਟਸ ਹੈ ਉਹ ਹੈਗੀਆਂ ਨੇ 543 ਅਤੇ ਰਾਜ ਸਭਾ ਦੇ ਵਿੱਚ ਨੇ 245, ਠੀਕ ਹੈ? ਅਤੇ 245 ਦੇ ਵਿੱਚ ਜਿਹੜੇ 12 ਮੈਂਬਰਸ ਨੇ ਉਹ ਨੋਮੀਨੇਟਿਡ ਮੈਂਬਰਸ ਨੇ, ਅਲੱਗ ਅਲੱਗ ਫੀਲਡ ਤੋਂ ਉਹਨਾਂ ਨੂੰ ਪ੍ਰੈਜ਼ੀਡੈਂਟ ਦੁਆਰਾ ਨੋਮੀਨੇਟ ਕੀਤਾ ਗਿਆ। ਕਿਹੜੀ ਕਿਹੜੀ ਫੀਲਡ ਹੈ? ਜਿਵੇਂ ਕਿ ਸਾਇੰਸ ਹੋ ਗਿਆ, ਕਲਚਰ, ਆਰਟ ਐਂਡ ਹਿਸਟਰੀ, ਓਕੇ? ਉਹ ਤੋਂ ਬਾਅਦ ਨੈਕਸਟ ਦੇਖੋ, ਇਹਨਾਂ ਵਿੱਚੋਂ ਕੌਣ ਸੈਂਡ ਕਰਦਾ ਮੈਕਸੀਮਮ ਰਿਪ੍ਰੈਜੈਂਟੇਸ਼ਨ ਟੂ ਲੋਕ ਸਭਾ? ਸੋ ਨੈਕਸਟ ਕੁਐਸਚਨ ਹੈ, ਅਸੀਂ ਕਿਹੜੀ ਸਟੇਟ ਹੈ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਮੈਂਬਰਸ ਹੈ ਲੋਕ ਸਭਾ ਦੇ, ਮਤਲਬ ਲੋਕ ਸਭਾ ਦੇ ਵਿੱਚ ਕਿਹੜੀ ਐਸੀ ਸਟੇਟ ਹੈ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਮੈਂਬਰਸ ਹੈ? ਅਗਰ ਮੈਂ ਕੁਐਸਚਨ ਨੂੰ ਪ੍ਰੈਜੈਂਟ ਕਰਾਂ ਇਸ ਤਰੀਕੇ ਨਾਲ ਹੋਊਗਾ, ਠੀਕ ਹੈ? ਸੋ ਹਿਮਾਚਲ ਪ੍ਰਦੇਸ਼, ਮੱਧਿਆ ਪ੍ਰਦੇਸ਼, ਵੈਸਟ ਬੰਗਾਲ ਜਾਂ ਫਿਰ ਉੱਤਰ ਪ੍ਰਦੇਸ਼। ਸੋ ਇੱਥੇ ਮੈਪ ਦੇਖੋ, ਇਹਦੇ ਵਿੱਚ ਇੱਕ ਤਾਂ ਤੁਸੀਂ ਆਪਣੇ ਪਿਆਰੇ ਪੰਜਾਬ ਨੂੰ ਦੇਖੋ, ਠੀਕ ਹੈ, ਬਿਕੋਜ਼ ਪੰਜਾਬ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਜਿਹੜਾ ਉੱਪਰ ਨੰਬਰ ਦਿੱਤਾ ਹੋਇਆ ਲੋਕ ਸਭਾ, ਯਾਨੀ ਕਿ ਪੰਜਾਬ ਦੇ ਵਿੱਚ 13 ਸੀਟਾਂ ਲੋਕ ਸਭਾ ਦੀਆਂ ਨੇ ਅਤੇ ਪੰਜਾਬ ਦੇ ਵਿੱਚ
7 सीट्स हैं जिहड़ियां उह राज्यसभा दीआं, ठीक है। सो लोकसभा ते राज्यसभा, सो सब तो मैक्सिमम अगर आपां देखिए तां किहड़ी ऐसी स्टेट तुहानूं नज़र आ रही है, इत्थे देखो इह हैगी है यूपी। सो यूपी दे विच लोकसभा दीआं 80 सीट्स हैं, 80 होर किते नहीं हैगीआं, ठीक है। सो मैक्सिमम सीट्स हैं जिहड़ियां लोकसभा दे विच उह किहड़ी स्टेट दीआं ने, यूपी, ओके, इह चीज़ याद रखियो। उह तों बाद सो इहदा आंसर क्या आएगा, डी, ओके। दैन हुण इहदे विच आपां कुछ होर भी इंपोर्टेंट पॉइंट्स डिस्कस करदे हां। लोकसभा नूं की बोलदे हैं, हाउस ऑफ पीपल, लोअर हाउस है पार्लियामेंट दा, ते अपर हाउस केड़ा है, राज्यसभा। जिहड़े मैंबर दा लोकसभा दा, उहनां नूं इलैक्ट कीता जांदा डायरैक्टली एडल्ट यूनिवर्सल सफरेज, दैट इज वोटिंग दे नाल आपां करदे हां, ठीक है। उहदे बाद जिहड़ा लोकसभा है ਉਹ ਮੀਟ ਕਰਦਾ ਹੈ ਲੋਕਸਭਾ ਚੈਂਬਰਸ ਆਫ ਸੰਸਦ ਭਵਨ ਨਿਊ ਦਿੱਲੀ ਦੇ ਵਿੱਚ। ਮੈਕਸੀਮਮ ਮੈਂਬਰਸ਼ਿਪ ਹੈ ਜਿਹੜੀ ਲੋਕਸਭਾ ਦੀ, ਮਤਲਬ ਲੋਕਸਭਾ ਦੇ ਵਿੱਚ ਮੈਕਸੀਮਮ ਮੈਂਬਰਸ ਅਕੋਰਡਿੰਗ ਟੂ ਕੋਨਸਟੀਟਿਊਸ਼ਨ ਕਿੰਨੇ ਹੋ ਸਕਦੇ ਹੈ, 552। 1950 ਦੇ ਵਿੱਚ ਪਹਿਲਾਂ 500 ਹੁੰਦੇ ਸੀ, ਬਟ ਹੁਣ ਕਿੰਨੇ ਨੇ ਪ੍ਰੈਜੈਂਟ, 552, ਬਟ ਫਿਲ ਕਿੰਨੇ ਹੋਏ ਹੋਏ ਨੇ ਇਸ ਵਕਤ ਸੀਟਸ, 543, ਓਕੇ। ਉਹ ਤੋਂ ਬਾਅਦ ਨੈਕਸਟ ਹੈ क्रिएशन ऑफ न्यू स्टेट इन इंडिया फ्रॉम एन एग्जिस्टिंग स्टेट इनवॉल्व्स द कंसेंट ऑफ, अगर इंडिया दे विच एक न्यू स्टेट की फॉर्मेशन करनी है एग्जिस्टिंग स्टेट तो उहदे विच किहदी मंजूरी जरूरी है, सुप्रीम कोर्ट, लैगिसलेचर ऑफ स्टेट कंसर्नड, प्रेजिडेंट या फिर पार्लियामेंट। लैगिसलेचर ऑफ स्टेट कंसर्नड मतलब कि जिहड़ी स्टेट नूं दो पार्ट्स डिवाइड किया जा रहा है उत्थे दी जिहड़ी स्टेट लैगिसलेटिव असैम्बली है या स्टेट लैगिसलेटिव काउंसिल है उहदी मंजूरी, ठीक है। सो इहदा आंसर क्या आएगा, डी, दैट इज पार्लियामेंट। ऑप्शन ए वाला ठीक है, बाकी दे ठीक नहीं है, सो वैसे इहदा आंसर आएगा सी अगर आप बाय ऑप्शंस देखिए, ठीक है। सो हुण आपां नूं डिस्कस करदे हां, देखो न्यू स्टेट्स नूं बनाउण दी जिहड़ी पावर है या यूनियन टेरिटरीज नूं बनाउण दी जिहड़ी पावर है उह किहदे कोल है, पार्लियामेंट दे कोल है। पार्लियामेंट कैन डू सो बाय अनाउंसिंग न्यू स्टेट्स यूनियन टेरेटरीज, सेपरेटिंग टेरेटरी फ्रॉम एग्जिस्टिंग स्टेट और मर्जिंग टू और मोर स्टेट यूनियन टेरेटरीज और पार्ट ऑफ दैम। पार्लियामेंट को पावर है कि कोई स्टेट है उस स्टेट का हिस्से करने दो वह भी कर सकता है, कोई स्टेट है तो कोई यूनियन टेरेटरी है उन्होंने दोनों आपस च मर्ज करना है यह भी कर सकता है, दोनों सैपरेट करना है यह भी कर सकता है। सो सारी पावर किदे कोल है, पार्लियामेंट दे कोल है। ये क्वेश्चन बहुत इंपॉर्टेंट है। ਉਹ ਤੋਂ ਬਾਅਦ ਨੈਕਸਟ ਹੈ ਆਰਟੀਕਲ 241 ਦੇ ਮੁਤਾਬਿਕ ਕੌਣ ਕੋਨਸਟੀਟਿਊਟ ਕਰਦਾ ਹੈ, ਹਾਈ ਕੋਰਟ ਫੋਰ ਅ ਯੂਨੀਅਨ ਟੈਰੀਟਰੀ ਔਰ ਡਿਕਲੇਅਰ ਐਨੀ ਕੋਰਟ ਇਨ ਐਨੀ ਸੱਚ ਟੈਰੀਟਰੀ ਟੂ ਬੀ ਹਾਈ ਕੋਰਟ ਫੋਰ ਆਲ ਔਰ ਐਨੀ ਆਫ ਦਾ ਪਰਪਸ ਆਫ ਦਾ ਕੋਨਸਟੀਟਿਊਸ਼ਨ। ਕਹਿੰਦਾ ਆਰਟੀਕਲ 241 ਦੇ ਅਕੋਰਡਿੰਗ ਕੌਣ ਕੋਨਸਟੀਟਿਊਟ ਕਰਦਾ ਹਾਈ ਕੋਰਟ ਕਿਸੇ ਯੂਨੀਅਨ ਟੈਰੀਟਰੀ ਦੇ ਲਈ ਜਾਂ ਕਿਸੇ ਵੀ ਕੋਰਟ ਨੂੰ ਡਿਕਲੇਅਰ ਕਰਦਾ ਇਨ ਐਨੀ ਸੱਚ ਟੈਰੀਟਰੀ ਟੂ ਬੀ ਹਾਈ ਕੋਰਟ, ਠੀਕ ਹੈ। ਸੋ ਕਿਹਦੇ ਕੋਲ ਪਾਵਰ ਹੈ, ਤੁਹਾਨੂੰ ਪਹਿਲਾਂ ਡਿਸਕਸ ਕਰਦੇ ਹਾਂ ਫਿਰ ਇਹਦਾ ਆਂਸਰ ਦੇਖਾਂਗੇ। ਦੇਖੋ ਇਹਦਾ ਆਂਸਰ ਆਏਗਾ ਸੀ, ਆਰਟੀਕਲ ਨੰਬਰ 241 ਦੇ ਅਕੋਰਡਿੰਗ ਜਿਹੜਾ ਪਾਰਲੀਮੈਂਟ ਹੈ ਉਹ ਬਾਏ ਲਾਅ ਕੋਨਸਟੀਟਿਊਟ ਕਰਦਾ ਹੈ ਕਿ ਹਾਈ ਕੋਰਟ ਜਿਹੜਾ ਹੈ ਉਹ ਇਹ ਵਾਲਾ ਹਾਈ ਕੋਰਟ ਹੋਊਗਾ ਕਿਸੇ ਯੂਨੀਅਨ ਟੈਰੀਟਰੀ ਦੇ ਲਈ ਜਾਂ ਫਿਰ ਕਿਸੇ ਵੀ ਕੋਰਟ ਨੂੰ ਟੈਰੀਟਰੀ ਦੇ ਵਿੱਚ ਉਹ ਹਾਈ ਕੋਰਟ ਬਣਾਉਂਦੇ ਆ, ਠੀਕ ਹੈ। ਸੋ ਇਹ ਪਾਵਰ ਕਿਹਦੇ ਕੋਲ ਹੈ, ਪਾਰਲੀਮੈਂਟ ਕੋਲ। ਨਿਊ ਸਟੇਟਸ ਬਣਾਉਣ ਦੀ ਪਾਵਰ ਵੀ ਹਾਈ ਪਾਰਲੀਮੈਂਟ ਕੋਲ ਹੈ ਅਤੇ ਇਹ ਵਾਲੀ ਪਾਵਰ ਵੀ ਪਾਰਲੀਮੈਂਟ ਕੋਲ ਹੈ। ਜਨਰਲੀ ਆਪਾਂ ਨੂੰ ਲੱਗਦਾ ਕਿ ਮੇ ਬੀ ਸੁਪਰੀਮ ਕੋਰਟ ਆਂਸਰ ਹੋ ਸਕਦਾ ਹੈ, ਬਟ ਪਾਰਲੀਮੈਂਟ ਹੈ। ਨੈਕਸਟ ਗਵਰਨਰ ਹੈ ਜਿਹੜਾ ਸਟੇਟ ਦਾ ਉਹ ਹੋਲਡ ਕਰਦਾ ਆਫਿਸ ਪਲੈਜਰ ਆਫ ਪ੍ਰੈਜੀਡੈਂਟ ਐਜ ਲੌਂਗ ਐਸ ਹੀ ਇੰਜੋਇਸ ਕੋਨਫੀਡੈਂਸ ਆਫ ਚੀਫ ਮਿਨਿਸਟਰ, ਐਜ ਲੌਂਗ ਐਸ ਹੀ ਇੰਜੋਏ ਕੋਨਫੀਡੈਂਸ ਆਫ ਸਟੇਟ ਕਾਉਂਸਿਲ ਆਫ ਮਿਨਿਸਟਰ ਜਾਂ ਫਿਰ ਐਜ ਲੌਂਗ ਐਸ ਹੀ ਇੰਜੋਇਸ ਕੋਨਫੀਡੈਂਸ ਆਫ ਸਟੇਟ ਲੈਗਿਸਲੇਚਰ। ਸੋ ਦੇਖਦੇ ਹਾਂ ਇਹਦਾ ਆਂਸਰ। ਦੇਖੋ ਆਰਟੀਕਲ ਨੰਬਰ 156 ਦੇ ਮੁਤਾਬਿਕ ਅਗਰ ਆਪਾਂ ਦੇਖੀਏ ਤਾਂ ਜਿਹੜਾ ਟਰਮ ਹੈ ਗਵਰਨਰ ਦਾ ਉਹਦੇ ਵਿੱਚ ਕੀ ਕਿਹਾ ਗਿਆ ਕਿ ਜਿਹੜਾ ਗਵਰਨਰ ਹੈ ਉਹ ਹੋਲਡ ਕਰਦਾ ਆਫਿਸ ਡਿਊਰਿੰਗ ਪਲੈਜਰ ਆਫ ਪ੍ਰੈਜ਼ੀਡੈਂਟ, ਠੀਕ ਹੈ। ਜਿਹੜਾ ਗਵਰਨਰ ਹੈ ਅਗਰ ਉਹਨੇ ਰੈਜ਼ਿਗਨੇਸ਼ਨ ਦੇਣਾ ਹੈ ਤਾਂ ਰੈਜ਼ਿਗਨੇਸ਼ਨ ਕਿਹਨੂੰ ਦਊਗਾ, ਪ੍ਰੈਜ਼ੀਡੈਂਟ ਨੂੰ ਦਊਗਾ, ਓਕੇ। ਵੈਸੇ ਅਗਰ ਆਪਾਂ ਦੇਖੀਏ ਗਵਰਨਰ 5 ਸਾਲ ਦੇ ਲਈ ਆਪਣਾ ਆਫਿਸ ਹੈ ਜਿਹੜਾ ਉਹ ਸੰਭਾਲਦਾ ਜਦੋਂ ਉਹ ਐਂਟਰ ਕਰਦਾ ਆਪਣੇ ਆਫਿਸ ਦੇ ਵਿੱਚ, ਠੀਕ ਹੈ, ਬਟ ਉਹ ਪ੍ਰੈਜ਼ੀਡੈਂਟ ਦੇ ਪਲੈਜਰ ਦੇ ਅੰਡਰ ਕੰਮ ਕਰਦਾ ਅਤੇ ਰੈਜ਼ਿਗਨੇਸ਼ਨ ਵੀ ਆਪਣਾ ਪ੍ਰੈਜ਼ੀਡੈਂਟ ਨੂੰ ਦਿੰਦਾ। ਸੋ ਇਹ ਚੀਜ਼ ਯਾਦ ਰੱਖਿਓ। ਸੋ ਆਪਾਂ ਪਹਿਲਾਂ ਇਹਦਾ ਆਂਸਰ ਦੇਖ ਲੈਂਦੇ ਹਾਂ, ਗਵਰਨਰ ਹੈ ਜਿਹੜਾ ਉਹ ਹੋਲਡ ਕਰਦਾ ਆਫਿਸ ਡਿਊਰਿੰਗ ਦਾ ਪਲੈਜਰ ਆਫ ਪ੍ਰੈਜ਼ੀਡੈਂਟ, ਓਕੇ। ਉਹ ਤੋਂ ਬਾਅਦ ਨੈਕਸਟ ਕੁਛ ਹੋਰ ਫੈਕਟਸ ਹੈ
गवर्नर दे बारे कि जिहड़ा गवर्नर है अपना रेजिग्नेशन चीफ जस्टिस ऑफ स्टेट नूं दिंदा है, हुणे आपां ने डिस्कस कीता है तां कि प्रेजिडेंट नूं दिंदा, सो आपां नूं पता है कि इह तां गलत ही है स्टेटमेंट। ही शुड हैव कंप्लीटेड 35 ईयर्स ऑफ एज, कि अगर किसी ने गवर्नर बनना तां 35 साल दा होना चाहिए। जिहड़े उहदे इमोल्यूमेंट्स है, एलोवेंसिस ते प्रिविलेजेस है, वह प्रेजिडेंट डिटरमाइन करदा है, ते उहदे खिलाफ कोई भी क्रिमिनल प्रोसीडिंग है जिहड़ी उह स्टार्ट नहीं हो सकती। सो देखते हैं कि इन्हां विचों कीहड़ी स्टेटमेंट्स है जिहड़ियां उह इनकरैक्ट ने, करैक्ट नहीं इनकरैक्ट। हुण आपां नूं देखो पता लग गया कि पहली तो इनकरैक्ट हैगी हैगी है, सो ऑप्शन बी ते जिहड़ा डी है उहनूं आपां रिमूव कर देने। हुण अपना आंसर ए या फिर सी चो है। सो हुण देखते हैं, देखो सब तो पहला जिहड़ा गवर्नर है वह कॉन्स्टिट्यूशनल हैड हुंदा है स्टेट का। प्रेजिडेंट की तरह ही जिहड़ा गवर्नर है स्टेट का वह एक कॉन्स्टिट्यूशनल नॉमिनल या फिर टाइटुलर फिगर हुंदा है, ठीक है, मतलब नाम का ही हैड है। मेन पावर है जिहड़ियां स्टेट दे विच ओह चीफ मिनिस्टर देखदा है, ते अगर आप ऑल ओवर इंडिया च गल करिए तां मेन पावर्स हुंदियां ने प्राइम मिनिस्टर कोल। अगर आपां गवर्नर दे अपॉइंटमेंट दी गल करिए तां गवर्नर अपॉइंट कौन करदा है? प्रेजिडेंट। ओथ ते जिहड़ी एफर्मेशन है ओह गवर्नर द्वारा लिती जांदी है बिफोर चीफ जस्टिस ऑफ कंसर्नड हाई कोर्ट, ठीक है, सुप्रीम कोर्ट ना लिखा ही हो, हाई कोर्ट आएगा, ओके। और तो बाद अगर आप क्वालिफिकेशन की गल करिए सिटीजन होना चाहिए इंडिया का जो गवर्नर है, तो 35 ईयर्स जी एज है वो होनी चाहिए है। और तो बाद अगर उन्हें गवर्नर बनना है तो वह किसी भी हाउस का मैंबर नहीं होना चाहिए, मतलब ना राज्यसभा का, ना लोकसभा का, ना ही स्टेट लैगिस्लेटिव असैम्बली का, ना ही स्टेट लैगिस्लेटिव काउंसिल का। स्टेट लैगिस्लेचर का भी तो पार्लियामेंट का भी, दोनों का हाउस सॉरी मैंबर नहीं होना चाहिए। अगर कोई परसन अपॉइंट किया गया गवर्नर, ठीक है, तो अपनी उन्होंने फिर सीट है जी खाली करनी पेगी। अगर सपोज कोई परसन है उन्होंने गवर्नर चुनिया गया तो गवर्नर की कंडीशन की है कि वह किसी भी हाउस का मैंबर नहीं होना चाहिए, चाहे वह लोकसभा, राज्यसभा या फिर स्टेट लैगिस्लेचरस है, मतलब स्टेट लैगिस्लेटिव असैम्बली है, स्टेट लैगिस्लेटिव काउंसिल है। अगर कोई ऐसा परसन जिहड़ा इन्हां चों किसी का मैंबर है उन्हें गवर्नर बनाता तो उन्हें अपनी जिहड़ी सीट है वह खाली करनी पेगी गवर्नर बनन तो पहला, ठीक है। उस तो बाद उहदा कोई भी ऑफिस ऑफ प्रॉफिट नहीं होना चाहिए। इन हर गोविंद वर्सिज रघुकुल केस सुप्रीम कोर्ट हैल्ड दैट ऑफिस ऑफ गवर्नर वॉज नॉट एन ऑफिस ऑफ प्रॉफिट अंडर गवर्नमेंट। ये वाले केस दे विच सुप्रीम कोर्ट ने कहा कि जिहड़ा ऑफिस है गवर्नर का ऑफिस ऑफ प्रॉफिट के अंदर नहीं आता, ठीक है। और तो बाद जिहड़ा गवर्नर है वह ऑफिशियल रेजिडेंस उहदी कीहड़ी है? राजभवन, ओके। दैन अगर आप सैलरी की गल करिए गवर्नर की जिहड़ी सैलरीज है वह कौन डिसाइड करती है? पार्लियामेंट, ठीक है। जिहड़ी गवर्नर है वह होल्ड करदा ऑफिस ड्यूरिंग प्लेजर ऑफ प्रेजिडेंट। गवर्नर नूं रिमूव किया जा सकता है प्रेजिडेंट के द्वारा, ठीक है। गवर्नर का कोई भी फिक्स टर्म ऑफिस का नहीं होंदा, वैसे 5 साल बोल देंदे आ बट वैसे फिक्स नहीं हुंदा क्योंकि प्रेजिडेंट उन्हें अपनी मर्जी मुताबिक रिमूव कर सकता है। तो गवर्नर है जिहड़ा वह मे अपनी रेजिग्नेशन किनू दिंदा है? प्रेजिडेंट नूं, ठीक है। सो हुण अगर आप इहदे विच देखिए रेजिग्नेशन प्रेजिडेंट नूं दिंदा तो फस्ट गलत हो गया, 35 ईयर ऑफ एज कंप्लीट होनी चाहिए है, स्टेटमेंट ठीक है। वो जिहड़ी एमोल्यूमेंट्स एलोवेंसिस प्रिविलेजिज है प्रेजिडेंट डिसाइड करता है, ये भी गलत है क्योंकि वह कौन डिसाइड करती है? पार्लियामेंट, ठीक है। तो ये वाला भी गलत हो गया ऑप्शन। तो कोई भी क्रिमिनल प्रोसीडिंग वो खिलाफ नहीं चल सकती, जो भी कोई परसन गवर्नर होंगे वो खिलाफ कोई भी क्रिमिनल प्रोसीडिंग है जी इनिशिएट नहीं हो सकती। सो ये वाला भी ठीक है, ओके। सो ये आंसर क्या आएगा? सो अज इस वीडियो के आपने प्रेजिडेंट, वाइस प्रेजिडेंट, पार्लियामेंट, गवर्नर, ये चार जोड़े इंपॉर्टेंट ऑफिस हैं या पार्लियामेंट है, ये उपर देखा कि कैसे क्वेश्चन आए हुए हैं, ओके। सो अज लई इन्ना ही, बाकी दे जिहड़े होर क्वेश्चन है पॉलिटी दे वो आपां नैक्सट लैक्चर दे विच डिस्कस करांगे। सो मिलते हैं नैक्सट लैक्चर दे विच, थैंक यू सो मच।